नी पंजाब दिए बोलिए पंजाबीए, मैं मेडियां सजावा तेरियां, मैं मेडियां सजावा तेरियां। नी मैं तोड़ के अंबर तो तारे, नी मैं तोड़ के, नी मैं तोड़ के अंबर तो तारे। नी झांजरा कढ़ावा तेरियां, नी झांजरा कढ़ावा तेरियां। सैक्टर 45 दे कॉलेज विच तुसीं एक इदा का विरसा केंद्र बनाया, विरासत केंद्र बनाया, जिसे हरेक चीज़ देख के लगता है भी तुम चंडीगढ़ में पूरी तरह पंजाबी परोता। गीतकार कलम चकते ने ना, क्योंकि लिखते तो यही ने, तो जो आवाज़ देंगे ने मैं लगता वह कालजा मैं ऐ फील हों भी पंजाबी माँ बोली के तीर मार रहे ने, तिखे तिखे तीर मार रहे। थोड़ा बहुत भी मैं कलाकारों को कहनी है, तुसी 10% भी तुसी मां बोली नू ते सभ्याचार नू गा दिओ ना, फिर भी मैं समझूंगी भी तुसी मां बोली का प्यार कर रहे हो, पर तुसी तां टोटली 100% ही तुसी तां प्रोफेशनल हो गए। मैनू मेरी गल हुई सी अफसाना दे विआह ते। अच्छा जी। हाँ, मैनू कहिंदा सीगा भूआ जी, कहिंदा तुसी मेरे विआह ते घोड़ियां गाओगे। मैं कहा पुत्तर ठीक है, यह आप पार्टी की जित नहीं हुई, एक कलाकारी की जित हुई। जे भगवंत मान कलाकार ना हुंदा आप पार्टी च हुंदा फिर भी नहीं सी जितना, लोकां ने भगवंत मान की कला नू वोट पाई है। जे तुसी किते तुहानू हरख है भी चंगे गाउण वाले पिछे चल गए है, भी वह जिहड़े नवे नवे गायक आउंदे ने जिन्हां कोल चार पैसे ने, वह स्टूडियो च बह के वधिया मशीनां राहीं जिहड़ी अपनी बेस सुर है उहनू सुर करके ते तुहानू पिछे कर रहे ने। पंजाबी पेरेंट्स बच्चों नाल हिंदी बोल रहे, जिहड़े स्कूलां कॉलेजां दे विच टीचर पंजाबी टीचर ने, कि उन्हां दा थोड़ा बहुत फर्ज नहीं बनता भी विरसे नाल जोड़ना, संस्कारां नाल जोड़ना। लगता नहीं भी सिद्धू मूसेवाले दे कतल तो बाद इत्थों दे मापे जिहड़े ने पंजाबी मापे होर डर गए ने? पहलों तो यह भी कितने कोशिश करते भी बच्चियां नूं इत्थे नौकरी मिल जाए, हुण तो एक खौफ जिहा पैदा हो गया भी हुण तो न्याणे जिहड़े इत्थे सिक्योर ही नहीं गए, जिहड़ा कहिंदा भी इहनूं कनेडा भेज दो, आस्ट्रेलिया भेज दो। ਦਾ ਰੰਗ ਸੰਧੂਰੀ ਹੈ, ਇਹ ਗੋਰੀ ਹੀ ਚਿੱਟੀ ਹੈ। ਓਏ ਦਾ ਰੰਗ ਸੰਧੂਰੀ ਹੈ, ਇਹ ਗੋਰੀ ਹੀ ਚਿੱਟੀ ਹੈ। ਇਹਨੂੰ ਮੈਲੀ ਨਾ ਕਰਨਾ ਹੋ, ਮੇਰੇ ਪੰਜਾਬ ਦੀ ਮਿੱਟੀ ਹੈ। शीशा बोलता सच। पंजाबी गायकी दी पूरी दुनिया विच गूंज है, पर कदे कदे ये सुनन नू मिलता है भी पंजाबी गायकी ने गन कल्चर फैलाता, पंजाबी गायकी ने अश्लीलता फैलाती है, और पंजाबी गायकी जिहड़ी है वह तो पंजाब दे सभ्याचार नू गंदला कर रही है। ये सवाल बड़े कौड़े ने और हरेक पंजाबी नू बड़े चुभदे ने। अज इस संबंध गल करांगे एक लोक गायिका जिहदियां सुरां जिहदी गायकी तुसीं बड़ी नीज नाल सुणदे जे, मैडम सुखी बराड़। उहनां नाल स्पैशल उहनां दे विश्व पंजाबी विरासत केंद्र विच आए हैं। एक तो उहनां दा विश्व पंजाबी विरासत केंद्र देख के रूह खुश हो गया, तो हुण तुसीं खुद अपना रूह खुश करो। मैडम जी सत श्री अकाल। सत श्री अकाल जी। मेरे वालों समर न्यूज़ के जिन्ने स्रोते ने, जिन्ने पंजाबी ने, जिथे देशों विदेशों बैठे ने, सब नू मेरे वालों नमस्कार आदाब सत श्री अकाल। मैडम, चंडीगढ़ पंजाबी 28 पिंडां नू उजाड़ के बनाया, तुही भी उस काफले च कई बार शामिल होए जे, जिथे एक नारा लगता है चंडीगढ़ की सरकारी भाषा अंग्रेजी की थां ते पंजाबी करो, तो उस धरत ते जिथे पंजाबी पूरी तरह सुक्की पई है, पंजाबी भाषा का नाम निशान नहीं, तो सैक्टर 45 दे एक कॉलेज विच तुसी एक इदां दा विरसा केंद्र बनाया, विरासत केंद्र बनाया, जिहदे च हरेक चीज़ देख के लगता है भी तुसी चंडीगढ़ नू पूरी तरह पंजाबी च परोता। पहली गल तो भी ये सुपना किवें लै लिया?
ਇਹ ਸੁਪਨਾ ਤਾਂ ਜੀ ਮੇਰਾ ਬਚਪਨ ਤੋਂ ਹੀ ਹੈ, ਕਿਉਂਕਿ ਜਿਹੜਾ ਪੰਜਾਬੀ ਵਿਰਸਾ ਹੈ, ਸੰਸਕਾਰ ਕਹਿ ਲਓ, ਸੱਭਿਆਚਾਰ ਕਹਿ ਲਓ, ਮੇਰੇ ਹੱਡਾਂ 'ਚ ਵਸਿਆ ਹੋਇਆ ਅਤੇ ਪੰਜਾਬੀ ਮਾਂ ਬੋਲੀ ਵੀ ਹੱਡਾਂ 'ਚ ਵਸੀ ਹੋਈ ਹੈ, ਕਿਉਂਕਿ ਜਜ਼ਬਾ ਜਨੂੰਨ ਚਾਹੀਦਾ। ਇਹ ਚੀਜ਼ਾਂ ਰੇਅਰ ਮਿਲਦੀਆਂ ਨੇ, ਮੈਂ ਆਪਣੇ ਦਾਦੀ ਪੜਦਾਦੀ ਦੀਆਂ ਘਰੋਂ ਹੀ ਕਲੈਕਸ਼ਨ ਕੀਤੀ ਹੋਈ ਹੈ ਸਾਰੀ, ਅਤੇ ਚੰਗਾ ਵੀ ਲੱਗਦਾ, ਬੱਚੇ ਲਾਈਕ ਵੀ ਕਰਦੇ ਨੇ। ਦੇਖੋ ਹਰ ਭਾਈ ਸਾਹਿਬ, ਹਰ ਕਾਲਜਾਂ ਦੇ ਬੱਚੇ ਮੇਰੇ ਕੋਲ ਜਦੋਂ ਯੂਥ ਫੈਸਟੀਵਲ ਹੁੰਦੇ ਆ ਸਿੱਖਣ ਆਉਂਦੇ ਨੇ, ਕੋਈ ਚਰਖਾ ਕੱਤਣ, ਕਿਉਂਕਿ ਅੱਜ ਕੱਲ੍ਹ ਯੂਨੀਵਰਸਿਟੀਆਂ ਦੇ ਵਿੱਚ ਸਾਰੇ ਲੋਕ ਕਲਾਵਾਂ ਦੇ ਕੰਪੀਟੀਸ਼ਨ ਹੁੰਦੇ ਨੇ। ਸੋ ਮੈਂ ਨਹੀਂ ਵੇਖਦੀ ਵੀ ਦੇਵ ਸਮਾਜ ਕਾਲਜ ਦੀਆਂ ਬੱਚੀਆਂ, ਸਾਰੇ ਬੱਚੇ ਦੂਰੋਂ ਆਉਂਦੇ ਨੇ, ਉਹ ਕਲਚਰ ਨਾਲ ਜੁੜਨਾ ਚਾਹੁੰਦੇ ਨੇ, ਪੰਜਾਬੀ ਮਾਂ ਬੋਲੀ ਨਾਲ ਜੁੜਨਾ ਚਾਹੁੰਦੇ ਨੇ, ਪਰ ਜੋੜਨ ਵਾਲਾ ਕੋਈ ਦਿਲੋਂ ਹੈ ਨਹੀਂ। ਫਿਰ ਲੱਗਦਾ ਨਹੀਂ ਵੀ ਹੁਣ ਗਾਇਕੀ ਜਿਹੜੀ ਪੰਜਾਬੀ ਗਾਇਕੀ ਅਤੇ ਬੱਚਿਆਂ ਨੂੰ ਆਪਣੀਆਂ ਜੜ੍ਹਾਂ ਨਾਲੋਂ, ਆਪਣੇ ਸੱਭਿਆਚਾਰ ਨਾਲੋਂ ਤੋੜ ਰਹੀ ਹੈ। ਜਦੋਂ ਤੁਸੀਂ ਗਾਇਕੀ ਵਿੱਚ ਗੰਨਾਂ ਦੀ ਗੱਲ ਕਰੋਗੇ, ਗਾਇਕੀ 'ਚ ਕਹੋਗੇ ਵੀ ਕਚਹਿਰੀਆਂ 'ਚ ਮੇਲੇ ਲੱਗਦੇ, ਜਦੋਂ ਤੁਸੀਂ ਗਾਇਕੀ ਵਿੱਚ ਅਸ਼ਲੀਲਤਾ ਪਰੋਸ ਕੇ ਦਿਓਗੇ, ਤਾਂ ਫਿਰ ਇਹ ਤੋੜਨ ਦੀ ਗੱਲ ਕਿਉਂ ਚੱਲ ਰਹੀ ਗਾਇਕੀ 'ਚ? ਵੇਖੋ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਮੈਂ ਪਹਿਲਾਂ ਵੀ ਕਹਿੰਦੀ ਹਾਂ ਵੀ ਹੈ ਤਾਂ ਮੇਰੇ ਕਈ ਤਾਂ ਬੱਚਿਆਂ ਵਰਗੇ ਨੇ ਕਲਾਕਾਰ, ਕਈ ਮੇਰੇ ਭਰਾਵਾਂ ਵਰਗੇ ਨੇ, ਹੈ ਨਾ, ਕਈ ਮੈਥੋਂ ਸੀਨੀਅਰ ਵੀ ਨੇ, ਬਟ ਇਹ ਜਿਹੜੇ ਲੱਚਰਪੁਣ ਹੈ ਨਾ ਭਾਈ ਸਾਹਿਬ, ਤੁਸੀਂ ਕਿਉਂਕਿ ਹੁਣ ਹੈਗਾ ਨੈੱਟ ਦਾ ਜ਼ਮਾਨਾ, ਹੁਣ ਇਹ ਨਸ਼ਰ ਛੇਤੀ ਹੋ ਜਾਂਦੇ, ਜਿਹੜੇ ਹਥਿਆਰਾਂ ਦੇ ਗੀਤ ਗਾਉਂਦੇ ਨੇ, ਗਨ ਕਲਚਰ, ਤੁਸੀਂ ਪੁਰਾਣੇ, ਮੈਂ ਗੀਤ ਨਾਂ ਨਹੀਂ ਲੈਣਾ ਚਾਹੁੰਦੀ, ਪੁਰਾਣੇ ਤੁਸੀਂ ਸਿੰਗਰਾਂ ਨੂੰ ਕੱਢ ਲਓ, ਹੁਣ ਗਾਣੇ ਉਹਨਾਂ ਦੇ ਚੱਲਣ ਲੱਗ ਗਏ, ਗੰਦ 'ਚ ਉਹ ਵੀ ਨਹੀਂ ਘੱਟ ਰਹੇ, ਅਸ਼ਲੀਲ ਉਹਨਾਂ ਨੇ ਵੀ ਬਹੁਤ ਗਾਇਆ, ਬਟ ਹੁਣ ਸਾਡਾ ਜਿਹੜਾ ਸੋਸ਼ਲ ਮੀਡੀਆ ਆ ਗਿਆ, ਹੁਣ ਵੀ ਗਨ ਕਲਚਰ ਜਾਂ ਜਿਹੜਾ ਅਸ਼ਲੀਲ ਗਾਉਂਦੇ ਨੇ, ਚੰਗੀ ਗੱਲ ਥੋੜ੍ਹਾ ਹੈਗੀ ਹੈ ਜੀ, ਜਿਹੜੇ ਗਨ ਕਲਚਰ ਗਾਉਂਦੇ ਨੇ ਉਹਨਾਂ ਵੀ ਤਾਂ ਕੱਲ੍ਹ ਨੂੰ ਬੱਚੇ ਹੋਣੇ, ਉਹ ਵੀ ਤਾਂ ਬੰਦੂਕਾਂ ਚੱਕਣਗੇ ਨਾ ਜੀ, ਕਿਉਂ ਸਹਿੰਦਾ ਸਹਿੰਦਾ ਜਿਹੜਾ ਕਲਚਰ ਆ ਸਾਡਾ, ਸਾਡੇ ਕਲਚਰਾਂ 'ਚ ਹਥਿਆਰ ਵੀ ਹੈਗੇ ਨੇ, ਗੰਡਾਸੇ ਵੀ ਹੈਗੇ ਕਈਆਂ, ਪਰ ਉਹਨਾਂ ਦੀ ਜਿਹੜੀ ਵਰਤੋਂ ਸ਼ਬਦਾਵਲੀ 35 ਅੱਖਰਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਵਿੱਚ ਬਹੁਤ ਗਲਤ ਕੀਤੀ ਜਾਂਦੀ ਹੈ, ਉਹਨਾਂ ਨੂੰ ਜਿਹੜੀ ਉਹਦਾ ਉਹਨਾਂ ਦਾ ਜਿਹੜਾ ਪਰੋਸ ਕੇ ਦਿੱਤਾ ਜਾਂਦਾ ਨਾ, ਬਹੁਤ ਬਹੁਤ ਗਲਤ ਤਰੀਕੇ ਨਾਲ ਦਿੱਤਾ ਜਾਂਦਾ। ਸੋ ਮੈਂ ਕਹੂੰਗੀ ਕਿ ਪੰਜਾਬੀ ਮਾਂ ਬੋਲੀ ਦਾ ਦਿਲ ਦੁਖਦਾ ਹੋਣਾ ਰੋਜ਼ ਹੀ ਜਦੋਂ ਇਹ ਗੀਤਕਾਰ ਕਲਮ ਚੱਕਦੇ ਨੇ ਨਾ, ਕਿਉਂਕਿ ਲਿਖਦੇ ਤਾਂ ਇਹੀ ਨੇ, ਅਤੇ ਜਦੋਂ ਆਵਾਜ਼ ਦਿੰਦੇ ਨੇ, ਮੈਨੂੰ ਲੱਗਦਾ ਉਹਦਾ ਕਾਲਜਾ, ਮੈਨੂੰ ਐਂ ਫੀਲ ਹੁੰਦਾ ਵੀ ਪੰਜਾਬੀ ਮਾਂ ਬੋਲੀ ਦੇ ਤੀਰ ਮਾਰ ਰਹੇ ਨੇ, ਤਿੱਖੇ ਤਿੱਖੇ ਤੀਰ ਮਾਰ ਰਹੇ ਨੇ। ਜਦੋਂ ਸੁੱਖੀ ਦਾ ਮਨ ਦੁਖਦਾ, ਜਦੋਂ ਤੀਰ ਵੱਜਦੇ ਨੇ ਪੰਜਾਬੀ ਗਾਇਕੀ ਰਾਹੀਂ ਪੰਜਾਬੀ ਸੱਭਿਆਚਾਰ ਨੂੰ, ਅਤੇ ਫਿਰ ਸੁੱਖੀ ਕੀ ਸੋਚਦੀ ਹੈ ਵੀ ਦੁਬਾਰਾ ਇਹਨੂੰ ਕਿਹੜੇ ਰਾਹ, ਕਿਹੜੇ ਢੰਗ ਨਾਲ ਸਿੱਧੇ ਰਾਹ ਪਾਇਆ ਜਾਵੇ? ਫਿਰ ਸੁੱਖੀ ਇਹ ਸੋਚਦੀ ਹੈ ਜੀ, ਮੈਂ ਗੱਡੀ ਚੱਕਦੀ ਹਾਂ, ਸਕੂਲਾਂ ਕਾਲਜਾਂ 'ਚ ਜਾਂਦੀ ਹਾਂ, ਹੁਣ ਵੀ ਜਾ ਰਹੀ ਹਾਂ ਨਿਰੰਤਰ, ਮੇਰੇ ਕੋਲ ਵੀਡੀਓ ਪਈਆਂ ਬਣਾਈਆਂ, ਫਿਰ ਮੈਂ ਕੋਸ਼ਿਸ਼ ਹੁੰਦੀ ਹੈ ਮੇਰੀ, ਮੈਂ ਬੱਚਿਆਂ ਨੂੰ ਲੈਕਚਰ ਦਿੰਦੀ ਹਾਂ, ਸਟੂਡੈਂਟਸ ਨੂੰ, ਯੰਗ ਪੀੜ੍ਹੀ ਨੂੰ ਦਿੰਦੀ ਹਾਂ ਵੀ ਤੁਸੀਂ ਜੇ, ਕਿਉਂਕਿ ਸਰੋਤੇ ਵੀ ਬਰਾਬਰ ਦੇ ਭਾਅ ਜੀ ਜ਼ਿੰਮੇਵਾਰ ਨੇ, ਜਿਹੜੇ ਸਟੂਡੈਂਟਸ ਨੇ, ਬੱਚੇ ਨੇ, ਉਹਨਾਂ ਦੇ ਮਾਂ ਬਾਪ ਵੀ ਤਾਂ ਘਰੇ ਤੇਰੇ 'ਚ ਤੇਰਾ ਯਾਰ ਬੋਲਦਾ ਲਾ ਕੇ ਸੁਣਦੇ ਨੇ, ਨੱਚਦੇ ਨੇ, ਇਕੱਠੇ ਨੱਚਦੇ ਨੇ, ਸੋ ਸਰੋਤੇ ਵੀ, ਮੈਂ ਕਹਿੰਦੀ ਹਾਂ ਕਲਾਕਾਰ ਤਾਂ ਹੈਗੇ ਹੀ ਹੈਗੇ, ਅਸੀਂ ਕਹਿੰਦੇ ਹਾਂ ਕਲਾ, ਪਰ ਸਾਰੇ ਕਲਾਕਾਰ ਨਹੀਂ, ਕਈ ਹੁਣ ਦੇ ਬੱਚੇ ਬੜਾ ਸੋਹਣਾ ਗਾ ਰਹੇ ਨੇ, ਸ਼ੁੱਧ ਵੀ ਗਾ ਰਹੇ ਨੇ, ਕਿਉਂਕਿ ਹੁਣ ਐਜੂਕੇਟਡ ਜਿਹੜੇ, ਖਾਸ ਕਰਕੇ ਕਿਸਾਨੀ ਅੰਦੋਲਨ ਨੇ ਬਹੁਤ ਸੇਧ ਦਿੱਤੀ, ਹਾਂ ਬਹੁਤ ਸੇਧ ਦਿੱਤੀ, ਕਿਸਾਨੀ ਅੰਦੋਲਨ ਨੇ ਵੀ ਸੇਧ ਦਿੱਤੀ, ਵਧੀਆ ਵਧੀਆ ਗਾਇਆ ਉੱਥੇ। ਔਰ ਤੁਸੀਂ, ਮੈਂ ਦੱਸਾਂ ਵੀ ਜਿਹੜੀ ਗਾਇਕੀ ਹੈ ਨਾ, ਜਦੋਂ ਪੁਰਾਣੇ ਜ਼ਮਾਨੇ 'ਚ ਯੁੱਧ ਵੀ ਹੁੰਦਾ ਸੀ ਤਾਂ ਨਗਾੜਾ ਵੱਜਦਾ ਸੀ, ਗਾਇਕੀ ਦੇ ਨਾਲ ਇੰਨਾ ਜੋਸ਼ ਭਰਦਾ, ਉਸੇ ਤਰ੍ਹਾਂ ਜੇ ਚੰਗੀ ਗਾਇਕੀ ਨਾਲ ਜੋਸ਼ ਭਰਦਾ ਤਾਂ ਮਾੜੀ ਨਾਲ ਉਦੋਂ ਵੀ ਜੋਸ਼ ਭਰਦਾ। ਚੰਗੀ ਗਾਇਕੀ ਤਾਂ ਇਨਕਲਾਬ ਲਿਆ ਦਿੰਦੀ, ਚੰਗੀ ਗਾਇਕੀ, ਜੇ ਇਨਕਲਾਬ ਰਸ਼ੀਆ ਦੇ ਵਿੱਚ ਕ੍ਰਾਂਤੀ ਆਈ ਸੀ ਤਾਂ ਕਲਾਕਾਰਾਂ ਨੇ ਲਿਆਂਦੀ ਸੀ, ਕਲਾਕਾਰ ਹੀ ਕ੍ਰਾਂਤੀ ਲਿਆ ਸਕਦੇ, ਜੇ ਅੰਦੋਲਨ ਚੱਲਿਆ ਕਿਸਾਨੀ ਤਾਂ ਗਾਣੇ ਦੇ ਸਿਰ 'ਤੇ ਹੀ ਚੱਲਿਆ, ਉੱਥੇ ਮੁੰਡੇ ਜੀਪਾਂ ਕਾਰਾਂ ਟਰੈਕਟਰਾਂ 'ਤੇ ਗਾਣੇ ਵਜਾ ਵਜਾ ਕੇ ਉਹਨਾਂ 'ਚ ਜੋਸ਼ ਆਉਂਦੀ ਸੀ। ਯੈਸ, ਗਰੇਵਾਲ ਉੱਥੇ, ਮੇਰੇ ਪਿੰਡ ਦਾ ਮੁੰਡਾ ਜੀ ਉਹ, ਮੇਰਾ ਭਤੀਜਾ ਕਨਵਰ ਗਰੇਵਾਲ ਅਤੇ ਮੈਂ, ਅਸੀਂ ਇੱਕ ਪਿੰਡ ਦੇ ਹਾਂ। ਓਕੇ, ਹਾਂਜੀ, ਅਤੇ ਗੱਲ ਇਹ ਹੈ ਵੀ ਜਿਹੜੀ ਗਾਇਕੀ ਹੈ, ਤੁਸੀਂ 2 ਮਿੰਟ ਲਈ ਸੋਚੋ ਵੀ ਮਿਊਜ਼ਿਕ ਬੰਦ ਕਰ ਦਿਓ ਜੀ, ਮਿਊਜ਼ਿਕ ਬੰਦ ਕਰ ਦਿਓ, ਸੰਗੀਤ, ਸਾਰੀ ਦੁਨੀਆ ਚੁੱਪ ਹੋ ਜੂਗੀ, ਮੰਦਰ, ਮਸਜਿਦ, ਗੁਰਦੁਆਰੇ ਸਾਰੇ ਸੰਗੀਤ ਨਾਲ ਚੱਲਦੇ ਨੇ, ਗੱਡੀਆਂ 'ਚ ਬੈਠੋਗੇ ਸੰਗੀਤ, ਸੋ ਇਸ ਦਾ ਮਤਲਬ ਇਹ ਸੰਗੀਤ ਦਾ ਆਪਣੇ 'ਤੇ ਕਿੰਨਾ ਪ੍ਰਭਾਵ ਹੈ, ਅਤੇ ਉਹੀ ਸੰਗੀਤ ਜਾਂ ਥੋੜ੍ਹਾ ਬਹੁਤਾ ਵੀ ਮੈਂ ਕਲਾਕਾਰਾਂ ਨੂੰ ਕਹਿਣੀ ਆ, ਤੁਸੀਂ 10% ਵੀ ਤੁਸੀਂ ਮਾਂ ਬੋਲੀ ਨੂੰ ਅਤੇ ਸੱਭਿਆਚਾਰ ਨੂੰ ਗਾ ਦਿਓ ਨਾ, ਫਿਰ ਵੀ ਮੈਂ ਸਮਝੂੰਗੀ ਵੀ ਤੁਸੀਂ ਮਾਂ ਬੋਲੀ ਦਾ ਪਿਆਰ ਕਰ ਰਹੇ ਹੋ, ਪਰ ਤੁਸੀਂ ਤਾਂ ਟੋਟਲੀ 100% ਹੀ ਤੁਸੀਂ ਤਾਂ ਪ੍ਰੋਫੈਸ਼ਨਲ ਹੋ ਗਏ। ਮੇਰੇ ਨਾਲ ਦੇ ਕਲਾਕਾਰਾਂ ਨੇ ਭਾਈ ਸਾਹਿਬ ਕਰੋੜਾਂ ਰੁਪਈਏ, ਅਰਬਾਂ ਕਰੋੜ ਰੁਪਈਏ ਕਮਾ ਲਏ, ਮੇਰੇ ਨਾਲ ਕੋ ਸਿੰਗਰਸ ਨੇ ਪੈਸੇ ਕਮਾ ਲਏ, ਪਰ ਮੈਂ ਖੁਸ਼ ਹਾਂ, ਪੈਸੇ ਕਮਾਏ ਉਹਨਾਂ ਨੇ, ਖੁਸ਼ ਹਾਂ, ਪਰ ਮੈਨੂੰ ਜਿੰਨੀ ਮੈਨੂੰ ਰੂਹਾਨੀ, ਮੈਨੂੰ ਸੰਤੁਸ਼ਟੀ ਹੈ ਨਾ, ਮੇਰਾ ਖਿਆਲ ਕਿਸੇ ਕਲਾਕਾਰ ਨੂੰ ਸ਼ਾਇਦ ਹੀ ਹੋਵੇ, ਕਿਉਂਕਿ ਮੈਂ, ਮੇਰਾ ਖਿਆਲ ਇਕੱਲੀ ਕਲਾਕਾਰ ਹਾਂ ਜਿਹੜੀ ਐਡਾ ਵੱਡਾ ਸੈਂਟਰ ਚਲਾ ਰਹੀ ਹਾਂ, ਕਿਸੇ ਤੋਂ ਕਦੇ 1 ਰੁਪਈਆ ਦਵਾਨੀ ਨਹੀਂ ਲਈ, ਜੋ ਮੈਂ ਕਮਾਉਣੀ ਹਾਂ ਜਾਂ ਤਾਂ ਗਰੀਬ ਕੁੜੀਆਂ ਦੀ ਫੀਸ ਦੇ ਦਿੰਦੀ ਹਾਂ, ਜਾਂ ਬਸ ਇਹਨਾਂ ਕੰਮਾਂ 'ਤੇ ਲਾ ਦਿੰਦੀ ਹਾਂ, ਕਾਲਜਾਂ 'ਚ ਵੀ ਜਾ ਰਹੀ ਹਾਂ, ਮੈਂ ਹੁਣ ਵੀ ਜਾ ਰਹੀ ਹਾਂ, 28 ਨੂੰ ਮੈਂ ਮਸਤੂਆਣੇ, ਉੱਥੇ 5 ਕਾਲਜ ਇਕੱਠੇ ਹੋ ਰਹੇ ਆ, ਜੇ ਸਮਰ ਨਿਊਜ਼ ਵਾਲੇ ਆ ਸਕਦੇ ਆ ਤਾਂ ਕਵਰ ਕਰਿਓ, ਅਤੇ ਬੱਚੇ ਦੇਖੋ ਕਿੱਦਾਂ ਜੁੜਨਾ ਚਾਹੁੰਦੇ ਆ, ਬੱਚੇ ਜੁੜਨਾ ਚਾਹੁੰਦੇ ਆ, ਈਵਨ ਉਹਨਾਂ ਦੇ ਕਾਲਜਾਂ ਦੇ ਜਿਹੜੇ ਪ੍ਰੋਫੈਸਰ ਨੇ ਉਹ ਵੀ ਉਹਨਾਂ ਨੂੰ, ਮਤਲਬ ਆਈ ਐਮ ਸੋਰੀ ਟੂ ਸੇ ਕਿ ਤੁਸੀਂ ਵੀ ਚੰਡੀਗੜ੍ਹ ਮੰਚ ਚਲਾ ਰਹੇ ਹੋ ਇੰਨੀ ਦੇਰ ਦੇ, ਪੰਜਾਬੀ ਮਾਂ ਬੋਲੀ ਦਾ ਹੋਕਾ ਦੇ ਰਹੇ ਹੋ, ਪਰ ਜੇ ਸਕੂਲਾਂ ਦੇ ਬੱਚਿਆਂ ਨੂੰ
भी उड़ाड़ा तो चैक तो करो भी स्कूलों हो की रहा हुण बोर्ड ला लो जी बोर्ड हुण तो भगवंत सिंह मान उन्होंने पहले कहा 21 फरवरी सारिया दुकानों के बार पंजाबी बोर्ड लगन गए भगवंत मान दे दिल च दर्द हैगा पंजाब वास्ते करूगा हौली हौली हजे तो टाइम साल भी नहीं पूरा होया जी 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 आस है भगवंत मान तो सारे नूं आसां बहुत ने पर एक ये भी चाहिए नाल नाल के जिहड़ी साडा कल्चर है एजुकेशन नाल जोड़ना चाहिए तुसीं गल कर रहे सी भी तुहाडे नाल दे कई कलाकारां ने करोड़ां रुपए कमा ले हां जी जे उन्हां करोड़ां कमाए तो लगता नहीं भी भगवंत सिंह मान जिहड़ा स्टेज का कह लिए भी पूरा धनंतर है वो जो कमेडी स्टेज पर बोलता सी तो सारे हसते भी सी ते अखां भी भरते सी ते वो कित गा भी लेंदा है कित चार शब्द भी बोलता लगता नहीं पंजाबी बोली जिहड़ी बड़ी कमाल दी बोलता भगवंत मान एक उहदा भी जादू होया भी अज मुख्यमंत्री की कुर्सी ते बैठा सिर्फ एंड सिर्फ जे मैं साफ कहां ये आप पार्टी की जित नहीं हुई एक कलाकारी की जित हुई है जे भगवंत मान कलाकार ना हुंदा आप पार्टी च हुंदा फिर भी नहीं सी जितना लोगों ने भगवंत मान की कला नू वोट पाई है उहदियां गल्लां जिहड़ियां उह करदा सी अपनी कॉमेडी के दरियान आम सिंगरां नालों कईआं नालों चंगा ही गाउंदा सी मिर्जा क्योंकि मैं खुद नॉर्थ जोन च उहदा मिर्जा सुणिआ मैं खुद एज ऑफिसर उहदे नाल उहदे प्रोग्राम भी कीते ने सो बहुत वधिया टैलेंटड कलाकार से इन्ने एक सैकेंट के लोगों आपके वाल खिंच लैंदा सी लोगों ने उहदे च भगवंत मान देखिया जदों आप पार्टी च शामिल होया क्योंकि वोटा अन्नेवा जिहड़ियां पईआं ना भगवंत मान के मूँह नूं पईआं भी इहने कम चक देना क्योंकि हमेशा ही वह करप्शन के उल्ट बोलिया आपकी कॉमेडी के विच तुसीं कितें वेखो कदे उहने वलगर कॉमेडी करप्शन के विरुद्ध बोलिया और उहदे सुभावक बोल जिहड़े सी समाज नूं बहुत वड्डी सेध दे दिंदे सी बहुत वधिया जिवें पुल डिग पे पुल पौली खा गए जी है ना उहदियां गल्लां इन्नियां कमाल दियां बीबो भूआ ते उह लै के वेखो असीं मैं हुण वी उहदी बहुत ज़्यादा सत्कार करदी हाँ और दूजी गल जिहड़े दिल च थोड़ा जिहा दर्द है हुण उह खिडारियां लई भी बहुत कुछ करी जांदे ने उस लई उहनां ने कलाकारां दा हजे सोचिया नहीं वेखो जे जिहड़े कलाकार शुद्ध पंजाबी माँ बोली नूं ते सभ्याचार नूं समर्पित आ उहनां नूं कोई माण इज्जत मिलेगा तां फॉलो करनगे ना दूजे उहनां कलाकारां नूं वी तां जे खिडारियां नूं माण इज्जत दित्ता तां साडे वर्गे जिहड़े कलाकार सारी उम्र ही लंघ गई एक भी गीत अश्लील तां पासे रह गया कोई देखण भी सभ्याचार लई की नहीं कीता मेरे वर्गे होर भी होणगे सो उहनां नूं भी माण इज्जत देना भगवंत मान दा फर्ज तां बणदा है चलो हले समा थोड़ा आया शायद उन्होंने कोई प्लान बनाया क्योंकि फिल्म सिटी बनाने बारे भी सोच रहे मैं फिर उत्थे ही आऊँगा तुम बहुत वड्डी गल कही है भी आम आदमी पार्टी नहीं जित्ती ये साडा कलाकार भगवंत मान की जित है एक कलाकार जिहड़ा है समाज की नब्ज नूं पछाणदा तुम भी कितने स्टेज पर होंगे जे तुम गायकी दे नाल तुम भी कोई इदा दी रड़क मार देंदे जे वो लगता भी समाज का दर्द समाज की समझ समाज के अंदरली गल तुहाडे कोल है सो लगता नहीं भी कलाकार की जिहड़ी सूखम बुद्धि है और जिहड़ी वो लोगों नाल जुड़ जांदा सी स्टेज पर उहदे करके लोगों ने कहा चल भगवंत तू हुण कलाकार नहीं मुख्यमंत्री बन बिल्कुल जी मैं बिल्कुल साफ कहूँगी क्योंकि जे जे पिछली बारी भी आप पार्टी खड़ी हुई सी उदों क्यों नहीं जीती आप पार्टी क्योंकि उदों भगवंत मान दी अनाउंसमेंट नहीं सी हुई बिल्कुल मैनूं कहण च कोई हैजीटेशन नहीं भगवंत मान जित्तिया कला जित्ती है कला लाइफ है जिंदगी है कला ही जीवन है लोगों ने भगवंत मान का चेहरा जिताया कला जिताई है लोगों ने उहदी कॉमेडी जिताई है वह भी शुद्ध कॉमेडी उन्हें कदे चीप कॉमेडी वलगर अश्लील कॉमेडी उन्हें भगवंत मान ने कदे नहीं की सेध दिंदी सी उहदी कॉमेडी ते बच्चे बुढ़े हर वर्ग उम्र असर करती सी कलाकार भी असर करते सो अज मैं मान नाल कहनी हां वी जिहड़ी कला की जित हुई है आप पार्टी की नहीं हुई मैडम थोड़ा जिहा हुण अगे वधीए तुसीं जिहड़ा तुहाडे मन च दर्द है जदों सुखी बराड गाउंदी है बड़े मान नाल कहिंदी मैं अपनी हिक दे जोर नाल गाउंदी है जां मैं जिहड़ियां रियाज कीता सुरां जिहड़ियां मेरियां ने मैं उहदे नाल लोकां नूं कीलदी हां पर जिहड़ा आधुनिक युग आ गया जिहड़ी नवीं तकनीक आ गई कंप्यूटर आ गए यंत्र आ गए लगता नहीं भी हुण जे तुसीं कितें तुहानूं हरख है भी चंगे गाउण वाले पिछे चल गए है भी वो जिहड़े नवें नवें गायक आउंदे ने जिन्हां कोल चार पैसे ने वो स्टूडियो चों बह के वधिया मशीनां राहीं जिहड़ी अपनी बेस सुर है उन्हों सुर करके तो तुहानूं पिछे कर रहे ने बिल्कुल पर मैं एक गल भाई साहब दसदी हां उन्हां दा एक अद्धा गीत ही चलदा मैं पिछली बारी सदा बहार नहीं हो सकदा नो पिछली बारी मैं कैनेडा सी इसे तरह पंज मुंडू जिहड़े आ एक एक कंप्यूटर ते मेरे बराबर आ गए उन्हां नूं कोई लाइव जिहड़ी साउंड ते सुखी बराड़ गाउंदी एक गीत भी गा के दे देण मैं आपदा नाम बदल वो लाइव गा ही नहीं सकते क्योंकि जिहड़ी कंप्यूटर ते आवाज़ सुनी हुंदी है टोटली वो तो बहुत बिल्कुल ही मैं कहनी हां
ਤੁਸੀਂ ਬੰਦਾ ਤਾਂ ਕੀ ਤੁਸੀਂ ਗਧੇ ਨੂੰ ਵੀ ਭਾ ਦਿਓ, ਗਧੇ ਨੂੰ ਵੀ ਕਹਿਣਗੇ ਉਹ ਗਵਾ ਦੇਣਗੇ, ਇਹੋ ਜਿਹੇ ਸੋ ਕਾਲਡ ਮਿਊਜ਼ਿਕ ਡਾਇਰੈਕਟਰ ਤੇ ਐਡਾ ਆਰਟੀਫੀਸ਼ੀਅਲ ਕੰਮ ਹੋ ਗਿਆ ਨਾ, ਆਈ ਐਮ ਸੌਰੀ ਟੂ ਸੇ। ਉਹ ਜਦੋਂ ਲਾਈਵ ਗਾਉਂਦੇ ਨੇ ਲੋਕ ਹੈਰਾਨ, ਉਹਨਾਂ ਦੇ ਉਹ ਹੀ ਪਸੀਨੇ ਛੁੱਟ ਜਾਂਦੇ ਨੇ ਜੀ, 2 ਘੰਟੇ ਗਾਈ ਨਹੀਂ ਸਕਦੇ। ਮਤਲਬ ਜਿਹੜੇ ਅੱਜ ਦੀ ਤਕਨੀਕ ਆਈ ਹੈ ਉਹ ਗਧੇ ਨੂੰ ਵੀ ਗਾਇਕ ਬਣਾ ਸਕਦੇ, ਗਧੇ ਨੂੰ ਵੀ ਗਾਇਕ ਬਣਾ ਦੇਣਗੇ। ਬਸ ਪ੍ਰੋਡਿਊਸਰ ਡਾਇਰੈਕਟਰ ਕਹਿੰਦੇ ਇੱਟ ਚੁੱਕੀ ਤੋਂ ਸਿੰਗਰ ਬੈਠੇ, ਇੱਟ ਦੇ ਥੱਲੇ ਹੀ ਪ੍ਰੋਡਿਊਸਰ ਡਾਇਰੈਕਟਰ ਗੀਤਕਾਰ, ਘਰ ਘਰ ਸਿੰਗਰ, ਘਰ ਘਰ ਗੀਤਕਾਰ, ਘਰ ਘਰ ਮਿਊਜ਼ਿਕ ਡਾਇਰੈਕਟਰ, ਇੰਨਾ ਮਾੜਾ ਹਾਲ ਹੈ। ਇਹਦੇ ਕਰਕੇ ਇਹ ਵਿਗਾੜ ਆਇਆ, ਬਹੁਤ ਜ਼ਿਆਦਾ ਨਿਘਾਰ ਆਇਆ, ਬਹੁਤ ਜ਼ਿਆਦਾ। ਆਪਾਂ ਮਹਿਲਾ ਗਾਇਕਾਂ ਦੀ ਗੱਲ ਕਰੀਏ, ਤੁਹਾਡੇ ਮੁਤਾਬਕ ਇਹ ਯੁੱਗ ਜਿਹੜਾ ਆ, ਇਹ ਜਿਹੜਾ ਅੱਜ ਦਾ ਯੁੱਗ ਹੈ, ਇਹਦੇ 'ਚ ਪੰਜਾਬ ਦੀਆਂ ਪੰਜਾਬੀ ਮਹਿਲਾ ਗਾਇਕਾਂ, ਉਹਨਾਂ ਦਾ ਭਵਿੱਖ ਕਿੱਦਾਂ ਦਾ? ਨਹੀਂ ਚੰਗਾ, ਅੱਜ ਕੱਲ੍ਹ ਤਾਂ ਕੁੜੀਆਂ ਬਹੁਤ ਅੱਛਾ ਗਾ ਰਹੀਆਂ ਨੇ ਪੰਜਾਬੀ, ਜਿਹੜੀਆਂ ਜਿਹੜੀ ਤਾਂ ਡਿਊਟ ਜੋੜੀਆਂ ਉਹਨਾਂ ਨੂੰ ਤਾਂ ਐਕਸਪਲੋਇਟ ਹੀ ਕਰਦੇ ਨੇ ਜ਼ਿਆਦਾ ਜਿਹੜੇ ਗਾਉਂਦੇ ਨੇ, ਪਰ ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਅੱਜ ਕੱਲ੍ਹ ਆ ਗਈਆਂ, ਵਧੀਆ ਭਵਿੱਖ ਆ, ਜੇ ਵਧੀਆ ਗਾਉਣਗੀਆਂ ਤਾਂ ਵਧੀਆ ਹੀ ਗਾਉਣਗੀਆਂ, ਜੇ ਹੁਣ ਮਾੜਾ ਗਾ ਰਹੀਆਂ ਤਾਂ ਉਹਨਾਂ ਦਾ ਭਵਿੱਖ ਵੀ ਕੀ ਹੈ, ਕਿਉਂਕਿ ਉਹਨਾਂ ਨੂੰ ਵੀ ਨਾ ਉਹਨਾਂ ਦੇ ਵੱਸ ਦਾ ਗੱਲ, ਜੇ ਤਾਂ ਆਪ ਚੱਲਣਗੀਆਂ ਮੇਰੇ ਵਾਂਗੂ। ਅੱਜ ਤੱਕ ਮੈਂ ਕਿਸੇ ਪ੍ਰਮੋਟਰ ਨਾਲ ਬਾਹਰ ਨਹੀਂ ਗਈ, ਕਿਸੇ ਨਾਲ ਬੁੱਕ ਨਹੀਂ ਹੋਈ, ਕਿਸੇ ਨਾਲ ਬਾਉਂਡ ਨਹੀਂ ਹੋਈ, ਉਹ ਵੀ ਉਹਨਾਂ ਦੀ ਐਕਸਪਲੋਇਟੇਸ਼ਨ ਕਈਆਂ ਦੀ ਤਾਂ ਬਹੁਤ ਜ਼ਿਆਦਾ, ਕਿਉਂਕਿ ਪ੍ਰਮੋਟਰ ਪ੍ਰੋਡਿਊਸਰ ਉਹਨਾਂ ਨੂੰ ਬੁੱਕ ਕਰ ਲੈਂਦੇ ਨੇ, ਜਿੱਧਰ ਮਰਜ਼ੀ ਲਈ ਫਿਰਦੇ ਨੇ। ਐਂਡ ਆਈ ਐਮ ਸੌਰੀ ਟੂ ਸੇ, ਕੁੜੀਆਂ ਨੂੰ ਸੰਭਲ ਕੇ ਚੱਲਣਾ ਚਾਹੀਦਾ, ਕਿਉਂਕਿ ਆਵਾਜ਼ ਕਈਆਂ ਦੀ ਬਹੁਤ ਅੱਛੀ ਹੈ, ਪਰ ਆਵਾਜ਼ ਦੇ ਨਾਲ ਨਾਲ ਆਪਣੇ ਸੰਸਕਾਰ ਅਤੇ ਆਪਣੇ ਵਿਰਸੇ ਨੂੰ ਵੀ ਜੇ ਸੰਭਾਲ ਕੇ ਰੱਖਣ ਤਾਂ ਮੇਰਾ ਖਿਆਲ ਜ਼ਿਆਦਾ ਵਧੀਆ ਹੋਊ। ਇੱਕ ਮੈਡਮ ਹੋਰ ਨਹੀਂ ਲੱਗਦਾ, ਜਿਹੜਾ ਮੇਲਾ ਕਲਚਰ ਹੈ, ਮੇਲਾ ਸੱਭਿਆਚਾਰ ਪੰਜਾਬ ਦਾ, ਉਹ ਖਤਮ ਹੋ ਗਿਆ, ਉਹ ਵੀ ਨਵੀਂ ਟੈਕਨੋਲੋਜੀ ਅਤੇ ਜਿਹੜਾ ਮੀਡੀਆ ਬਹੁਤ ਐਡਵਾਂਸ ਹੋ ਗਿਆ, ਲੋਕ ਹੁਣ ਘਰ ਬੈਠੇ ਮੋਬਾਈਲ 'ਤੇ ਜਾਂ ਟੀਵੀ 'ਤੇ ਹੀ ਦੇਖ ਲੈਂਦੇ ਨੇ, ਨਹੀਂ ਤਾਂ ਅੱਗੇ ਮੇਲੇ ਲੱਗਦੇ ਸੀ, ਸੁੱਖੀ ਬਰਾੜ ਆ ਰਹੀ ਜੀ, ਭਗਵੰਤ ਮਾਨ ਆ ਰਿਹਾ ਜੀ, ਹਰਭਜਨ ਮਾਨ ਆ ਰਿਹਾ ਜੀ, ਅਤੇ ਉਦੋਂ ਫਿਰ ਜਿਹੜੇ ਇਹ ਸੱਭਿਆਚਾਰਕ ਉਹ ਬਣੇ ਹੁੰਦੀਆਂ ਸੀ, ਸੋਸਾਇਟੀਆਂ ਬਣੀਆਂ ਹੁੰਦੀਆਂ ਸੀ, ਉਹਨਾਂ 'ਚ ਸੁਮੇਲ ਹੁੰਦਾ ਸੀ, ਉਹ ਥੋੜ੍ਹੇ ਥੋੜ੍ਹੇ 10-10, 20-20, 100-100 ਰੁਪਈਆ ਇਕੱਠਾ ਕਰਦੇ ਸੀ ਅਤੇ ਫਿਰ ਮੇਲਾ ਜੋੜਦੇ ਸੀ। ਉਹ ਜਿਹੜੀ ਸਾਂਝ ਟੁੱਟ ਰਹੀ ਪੰਜਾਬ ਦੀ, ਲੱਗਦਾ ਨਹੀਂ ਵੀ ਮੇਲਿਆਂ ਦੀ ਅਣਹੋਂਦ ਕਰਕੇ ਨੁਕਸਾਨ ਹੋਇਆ? ਇਹ ਸਾਰਾ ਜਿਹੜੀ ਆਧੁਨਿਕ ਟੈਕਨੋਲੋਜੀ ਆ ਗਈ, ਇਹਨਾਂ ਨੇ ਸੰਸਕਾਰ, ਪਿਆਰ, ਜਿਹੜਾ ਭਾਈਚਾਰਾ ਸੀਗਾ ਸਾਰਾ ਮੇਰਾ ਖਿਆਲ ਤਹਿਸ਼ ਨਹਿਸ਼ ਕਰਕੇ ਰੱਖਤਾ, ਕਿਉਂਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ ਇਕੱਠੇ ਹੁੰਦੇ ਸੀ, ਐਂਡ ਕਿੰਨਾ ਵਧੀਆ ਲੱਗਦਾ ਸੀ। ਮੈਂ ਵੀ ਕਿਤੇ ਸਾਰੇ ਪੰਜਾਬ ਦੇ ਮੇਲੇ ਕੀਤੇ ਹੋਣੇ, ਮੇਰੇ ਖਿਆਲ ਕੋਈ ਮੇਲਾ ਨਹੀਂ ਛੱਡਿਆ, ਉੱਥੇ ਲੋਕਾਂ ਨੂੰ ਅਟਰੈਕਸ਼ਨ ਹੁੰਦੀ ਸੀ। ਪਰ ਅੱਜ ਕੱਲ੍ਹ ਜਦੋਂ ਬੱਚੇ ਨੈੱਟ ਖੋਲ੍ਹਦੇ ਸਾਰੇ ਦੇਖ ਦਿੰਦੇ, ਸੁੱਖੀ ਬਰਾੜ ਤੋਂ ਲੈ ਕੇ ਸਾਰੇ ਕਲਾਕਾਰਾਂ ਦਾ ਮੂੰਹ ਰੋਜ਼ ਹੀ ਦੇਖੀ ਜਾਂਦੇ, ਅਤੇ ਸਾਨੂੰ ਵੀ ਕਰੇਜ਼ ਹੁੰਦਾ ਸੀ ਫਲਾਨੇ ਕਲਾਕਾਰ ਨੂੰ ਵੇਖਣ ਜਾਈਏ ਜਦੋਂ ਆਪਾਂ ਛੋਟੇ ਹੁੰਦੇ ਸੀ, ਅਤੇ ਹੁਣ ਤਾਂ ਕਰੇਜ਼ ਵਾਲਾ ਤਾਂ ਕੰਮ ਹੀ ਖਤਮ ਹੋ ਗਿਆ, ਰੋਜ਼ ਹੀ ਹੁਣ ਸਾਰਾ ਨੈੱਟ ਨੇ ਬ੍ਰੇਕ ਲਾ ਦਿੱਤਾ। ਮੇਲੇ ਭਰਦੇ ਸੀ, ਮੇਲੇ ਭਰਦੇ ਸੀ, ਚੰਗਾ ਲੱਗਦਾ, ਇਕੱਠੇ ਹੁੰਦੇ ਸੀ, ਕੋਈ ਨੋਟ ਦੇਣ ਜਾਂਦਾ ਸੀ, ਕੋਈ ਕੁਝ ਕਰਦਾ ਸੀ, ਬਹੁਤ ਅੱਛਾ ਲੱਗਦਾ ਸੀ, ਬਹੁਤ ਅੱਛਾ ਲੱਗਦਾ ਸੀ। ਤੇ ਇਹ ਕਲਚਰ ਲੱਗਦਾ ਦੁਬਾਰਾ ਆਊਗਾ? ਦੁਬਾਰਾ ਆਉਣਾ ਤਾਂ ਇੰਪੋਸੀਬਲ ਹੈ, ਪਰ ਸਾਨੂੰ ਮੇਰਾ ਖਿਆਲ ਹੈ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਫਿਜ਼ੀਕਲੀ ਵੇਖ ਕੇ, ਜਿਵੇਂ ਹੁਣ ਤੁਹਾਡੇ ਨਾਲ ਮੈਂ ਫੋਨ 'ਤੇ ਗੱਲ ਕਰਦੀ ਹਾਂ, ਹੋਰ ਅੱਜ ਭਾਅ ਜੀ ਤ੍ਰਿਲੋਚਨ ਮਿਲੇ ਨੇ, ਤਾਂ ਕਿੰਨਾ ਚੰਗਾ ਲੱਗਦਾ। ਇਸੇ ਤਰ੍ਹਾਂ ਮੈਂ ਕੋਸ਼ਿਸ਼ ਕਰ ਰਹੀ ਹਾਂ 4 ਮਾਰਚ ਨੂੰ ਇੱਥੇ ਕਿ ਮੇਲਾ ਲਾਵਾਂ ਇੱਕ ਵਾਰੀ, 35-40 ਕਲਾਕਾਰ ਬੁਲਾ ਕੇ ਭਾਵੇਂ ਫਿਰਦੇ ਹੁਣ, ਸਾਰਿਆਂ ਨੂੰ ਕਹਾਂ ਪੰਜਾਬੀ ਡਰੈਸ 'ਚ ਆਓ ਇੱਕ ਵਾਰੀ, ਪਤਾ ਨਹੀਂ ਜਿਉਣਾ ਕਿ ਮਰਨਾ, ਮਾਹੌਲ ਤਾਂ ਬਣਾਉਣ, ਕੋਸ਼ਿਸ਼ ਤਾਂ ਕਰੀਏ ਮੇਲਾ। ਤੁਸੀਂ ਕੋਈ ਮੇਲਾ ਲਵਾ ਰਹੇ ਜਾਂ ਥੋੜ੍ਹੀ ਡਿਟੇਲ ਦੱਸੋ ਕਿ ਵੱਖਰੇ ਤਰ੍ਹਾਂ ਦਾ ਮੇਲਾ? ਅਸੀਂ ਇਹ ਮੇਲਾ ਜੀ ਬਿਲਕੁਲ 4 ਮਾਰਚ ਨੂੰ ਦੇਵ ਸਮਾਜ ਕੁੜੀਆਂ ਦੇ ਕਾਲਜ 'ਚ ਲੱਗਣਾ, ਬਿਲਕੁਲ ਵੱਖਰਾ ਮੇਲਾ ਹੋਊਗਾ, ਜਿੰਨੇ ਵੀ ਕਲਾਕਾਰ ਹਨ ਪੰਜਾਬੀ ਮਾਂ ਬੋਲੀ ਦਾ ਮੇਲਾ ਲਾਉਣਾ, ਕਿਉਂਕਿ ਸਾਡੀ ਪੰਜਾਬੀ ਮਾਂ ਬੋਲੀ ਨੇ ਹੁਣ ਤੱਕ ਸੇਵਾ ਸਾਡੀ ਮਾਂ ਬੋਲੀ ਨੇ ਸਾਡੀ ਕੀਤੀ ਹੈ, ਅਤੇ ਸਾਡਾ ਵੀ ਫਰਜ਼ ਅਖਲਾਕੀ ਬਣਦਾ ਕਿ ਮਾਂ ਬੋਲੀ ਦੀ ਸੇਵਾ ਅਸੀਂ ਵੀ ਇੱਕ ਦਿਨ ਕਰੀਏ, ਅਸੀਂ ਮਾਂ ਬੋਲੀ ਨੂੰ ਮੱਥਾ ਟਿਕਾਉਂਗੀ, ਸਾਰਿਆਂ ਨੂੰ ਵੀ ਇਹਦੀ ਪੂਜਾ ਕਰੋ ਮਾਂ ਬੋਲੀ ਦੀ, ਕਿਉਂਕਿ ਮਾਂ ਬੋਲੀ ਦੇ ਸਿਰ 'ਤੇ ਤੁਸੀਂ ਜਹਾਜ਼ਾਂ 'ਚ ਫਿਰਦੇ ਹੋ ਅਤੇ ਕਰੋੜਾਂ ਖਰਬਾਂ ਰੁਪਈਏ ਕਮਾਏ ਨੇ, ਅਤੇ ਹੁਣ ਕਲਾਕਾਰਾਂ ਦਾ ਵੀ ਫਰਜ਼ ਹੈ ਵੀ ਮਾਂ ਬੋਲੀ ਨੂੰ ਇੱਕ ਦਿਨ ਤਾਂ ਦੇ ਦਿਓ, ਔਰ ਉਸ ਦਿਨ ਮੇਰੀ ਕੋਸ਼ਿਸ਼ ਹੋਊਗੀ ਵੀ ਪੰਜਾਬੀ ਮਾਂ ਬੋਲੀ ਜਾਂ ਪੰਜਾਬ ਦੇ ਗੀਤ ਹੀ ਗਾਏ ਜਾਣ। ਕਿੰਨੇ ਕੁ ਗਾਇਕ ਆ ਰਹੇ? ਹਜੇ ਤੱਕ ਜੀ 35 ਕਲਾਕਾਰਾਂ ਦਾ ਫਾਈਨਲ ਹੋਇਆ ਜੀ, ਜਿਹਦੇ 'ਚ ਪੰਮੀ ਬਾਈ, ਹਰਦੀਪ ਬਾਈ, ਸਰਬਜੀਤ ਚੀਮਾ, ਸਰਜੀਤ ਖਾਨ, ਅਫਸਾਨਾ ਖਾਨ, ਰੁਪਿੰਦਰ ਹਾਂਡਾ, ਅਤੇ ਡੋਲੀ ਗਲੇਰੀਆ ਦੀ ਬੇਟੀ ਸਨੈਣੀ, ਸ਼ਾਇਦ ਡੋਲੀ ਭੈਣ ਜੀ ਡੋਲੀ ਗਲੇਰੀਆ ਵੀ ਆਉਣਗੇ, ਲੋਕਲ ਸਾਰੇ ਕਲਾਕਾਰ ਹੀ ਨੇ ਜੀ ਵਿੱਚ ਸਾਰੇ। ਬਿੱਲ ਸਿੰਘ, ਮੈਂ ਪੁਰਾਣੇ ਵੀ ਬੁਲਾਏ ਨੇ, ਸੁਰਿੰਦਰ ਛਿੰਦਾ ਜੀ ਵੀ ਆ ਰਹੇ ਨੇ, ਨਵੇਂ ਪੁਰਾਣੇ ਸਾਰੇ ਇਕੱਠੇ ਕਰਦੇ ਨੇ ਵੀ ਇੱਕ ਵਾਰੀ ਤਾਂ ਮੇਲੀ ਬਣੋ, ਇੱਥੇ ਮੰਜੇ ਮੰਜੇ ਡਾਹ ਦੇਣੇ ਵੀ ਆਰਾਮ ਨਾਲ ਤੁਸੀਂ ਇੱਕ ਵਾਰੀ ਦਿਨ ਪੁਰਾਣੇ ਜ਼ਮਾਨੇ 'ਚ ਸੰਸਕਾਰਾਂ 'ਚ ਵਿਰਸੇ 'ਚ ਚੱਲੇ। ਪ੍ਰਦਰਸ਼ਨੀ ਵਗੈਰਾ ਲਾਉਂਦਾ? ਪ੍ਰਦਰਸ਼ਨੀਆਂ ਜੀ ਕਾਫੀ ਪ੍ਰਦਰਸ਼ਨੀਆਂ ਲੱਗ ਰਹੀਆਂ, ਕਿਤਾਬਾਂ ਦੀ ਵੀ ਲੱਗ ਰਹੀ ਹੈ, ਫਿਰ ਪੁਰਾਣੇ ਸਮਾਨ ਦੀ ਵੀ ਲੱਗ ਰਹੀ ਹੈ, ਹੋਰ ਵੀ ਊੜੇ ਆੜੇ ਦੀ ਜੀ, ਤਾਂ ਸਿਰਫ ਇੱਕ ਇਹੋ ਜਿਹੀ ਸਟਾਲ ਹੋਊਗੀ ਜਿੱਥੇ ਸਾਰੇ ਹਰ ਚੀਜ਼ ਦੇ ਉੱਤੇ ਤੁਹਾਨੂੰ ਊੜਾ ਆੜਾ ਲਿਖਿਆ ਹੀ ਮਿਲੂਗਾ। ਸੋ ਬੜੀ ਕੋਸ਼ਿਸ਼ ਹੈ, ਨਵਾਣੀ ਜੀ ਕੋਸ਼ਿਸ਼ ਕਰਦੇ ਆ, ਅੱਗੋਂ ਦੇਖੋ ਕੀ ਬਣਦਾ। ਓਕੇ, ਅਤੇ ਫਿਰ ਨਹੀਂ ਤੁਸੀਂ ਗਾਇਕਾਂ ਨੂੰ ਕੋਈ ਪਤਾ ਲੱਗਾ ਵੀ ਇੱਦਾਂ ਦੀ ਰਿਕੁਐਸਟ ਵੀ ਕੀਤੀ ਹੈ ਵੀ ਸਿਰਫ ਮਾਂ ਬੋਲੀ ਦਾ ਗੀਤ ਹੀ ਗਾਉਣਗੇ? ਬਿਲਕੁਲ ਜੀ, ਅਸੀਂ ਵੇਖੋ ਕਹਿ ਤਾਂ ਸਾਰਿਆਂ ਨੂੰ ਦਿੱਤਾ ਵੀ ਮਾਂ ਬੋਲੀ ਦੇ ਗੀਤ, ਕਿਉਂਕਿ ਕਾਲਜ ਦੇ ਵਿੱਚ ਪ੍ਰੋਗਰਾਮ ਹੋਇਆ, ਕਈ ਵਾਰੀ ਬੱਚੇ ਵੀਰ ਜਾਂਦੇ ਨੇ ਜੀ ਤੁਹਾਡਾ ਹਿੱਟ ਹੋਇਆ ਸੀ,
जो कोई बाले फरमैश करूगा तो थोड़ा जहा एंटरटेनमेंट बच्चों भी चाहिए क्योंकि सभ्याचार भाजी त्रिलोचन बदलता भी है। सभ्याचार एक थान से नहीं खड़ा, असी खद्दर दियां फुलकारियों तो सिल्क दियां फुलकारियों ते आ गए। सभ्याचार चवाहा होना बहुत जरूरी है क्योंकि पानी वगदा ही चंगे है, पर सभ्याचार सभ्यक होना बहुत जरूरी है, भावें अज के जमाने का भावें पिछले का भावें आने वाले का। सभ्याचार सभ्यक होना बहुत जरूरी है। ड्रेसा पाओ पर सभ्यक होनी हर चीज़, ਤੁਹਾਡੀ ਬੋਲੀ ਸਭਿਅਕ ਹੋਵੇ, ਤੁਹਾਡੀ ਤੌਰ ਸਭਿਅਕ ਹੋਵੇ, ਤੁਹਾਡੀ ਡਰੈਸ ਸਭਿਅਕ ਹੋਵੇ, ਤੁਹਾਡੇ ਵਿਚਾਰ ਸਭਿਅਕ ਹੋਣੇ, ਉਹ ਬਹੁਤ ਜ਼ਰੂਰੀ ਹੈ। ਇੱਕ ਪੰਜਾਬ ਲਈ ਬਹੁਤ ਵੱਡੀ ਚਿੰਤਾ ਬਣੀ ਹੈ ਵੀ ਜਿਹੜੀ ਨਵੀਂ ਪੀੜ੍ਹੀ ਸਾਡੀ ਨਵੀਂ ਜਨਰੇਸ਼ਨ ਹੈ, ਨਵੀਂ ਪੌਂਦ ਹੈ, ਉਹ ਆਪਣੇ ਸੱਭਿਆਚਾਰ ਤੋਂ ਟੁੱਟ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਉਹ ਆਪਣੀ ਪੰਜਾਬ ਧਰਤ ਤੋਂ ਟੁੱਟ ਰਹੀ ਹੈ। ਹਰੇਕ ਬੱਚਾ ਇਹੀ ਕਹਿੰਦਾ ਵੀ ਮੈਨੂੰ ਮਾਂ ਪਿਓ ਮੈਨੂੰ ਤੁਸੀਂ ਕੈਨੇਡਾ ਭੇਜ ਦਿਓ, ਆਸਟ੍ਰੇਲੀਆ ਭੇਜ ਦਿਓ, ਅਮਰੀਕਾ ਭੇਜ ਦਿਓ, ਮੈਂ ਤਾਂ ਇੱਥੇ ਰਹਿਣਾ ਨਹੀਂ। ਚਲੋ ਉਹਦੇ ਬੇਰੁਜ਼ਗਾਰੀ ਹੋਰ ਵੀ ਕਈ ਡਰੱਗ ਵੀ ਕਾਰਨ ਹੋ ਸਕਦੇ ਆ, ਪਰ ਲੱਗਦਾ ਨਹੀਂ ਵੀ ਇੱਕ ਕਿਤੇ ਖਲਾਅ ਪੈਦਾ ਹੋ ਗਿਆ ਵੀ ਪੰਜਾਬੀ ਜਿਹੜੇ ਨੇ ਆਪਣੇ ਸੱਭਿਆਚਾਰ ਤੋਂ, ਇਹ ਮਾਂ ਬੋਲੀ ਦੀ ਵੀ ਗੱਲ ਆਉਂਦੀ ਹੈ, ਸੱਭਿਆਚਾਰ ਤੋਂ ਇੰਨੇ ਦੂਰ ਹੋ ਗਏ ਨੇ, ਉਹਨਾਂ ਨੂੰ ਆਪਣਾ ਸੱਭਿਆਚਾਰ ਨਹੀਂ, ਉਹਨਾਂ ਨੂੰ ਲੱਗਦਾ ਵੀ ਮੈਂ ਕੈਨੇਡਾ ਜਾ ਕੇ ਵੈਸਟਰਨ ਕਲਚਰ ਦੇ ਵਿੱਚ ਭਿੱਜ ਹੋ ਜਾਵਾਂ। ਉਹਦਾ ਕਾਰਨ ਵੀ ਇੱਕ ਇਹੀ ਨਹੀਂ ਵੀ ਜਿਹੜੀ ਪਹਿਲਾਂ ਮੇਲੇ ਲੱਗਦੇ ਸੀ ਜਿਹੜੀ ਗਾਇਕੀ ਸੀ ਉਹ ਗਾਇਕੀ ਰਹੀ ਨਹੀਂ ਗੀ। ਦੇਖੋ ਮੈਂ 6 ਮਹੀਨੇ ਕਨ ਬਾਹਰ ਹੀ ਹੁੰਦੀ ਹਾਂ, ਮੈਂ ਕੈਨੇਡਾ ਵੀ ਸੀਗੀ, ਉੱਥੇ ਜਾ ਕੇ ਜੋ ਮੈਂ ਇਹਨਾਂ ਸਟੂਡੈਂਟਸ ਦੇ ਹਾਲਾਤ ਵੇਖੇ ਨੇ ਨਾ, ਮੈਂ ਤੁਹਾਨੂੰ ਅੱਖਰਾਂ 'ਚ ਬਿਆਨ ਨਹੀਂ ਕਰ ਸਕਦੀ। ਮਿਹਨਤ ਕਰਨੀ ਪੈਂਦੀ ਬਹੁਤ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਜਿੱਥੋਂ ਤੱਕ ਸੱਭਿਆਚਾਰ ਦਾ ਸਵਾਲ ਹੈ, ਜੇ ਸਾਡੇ ਮਾਂ ਬਾਪ ਹੀ ਬੱਚਿਆਂ ਨੂੰ ਸੱਭਿਆਚਾਰ ਨਾਲ ਨਹੀਂ ਜੋੜਦੇ, ਚੰਗੇ ਭਲੇ ਪੰਜਾਬੀ ਬੋਲਦੇ ਬੋਲਦੇ ਪੇਰੈਂਟਸ ਜਦੋਂ ਗੈਸਟ ਆ ਜਾਂਦੇ ਬੱਚਿਆਂ ਨਾਲ ਹਿੰਦੀ ਬੋਲਦੇ ਨੇ ਘਰਾਂ 'ਚ, ਪੰਜਾਬੀ ਪੇਰੈਂਟਸ ਬੱਚਿਆਂ ਨਾਲ ਹਿੰਦੀ ਬੋਲਦੇ ਨੇ, ਅਤੇ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਟੀਚਰ ਪੰਜਾਬੀ ਟੀਚਰ ਨੇ, ਕੀ ਉਹਨਾਂ ਦਾ ਥੋੜ੍ਹਾ ਬਹੁਤਾ ਫਰਜ਼ ਨਹੀਂ ਬਣਦਾ ਵੀ ਵਿਰਸੇ ਨਾਲ ਜੋੜਨਾ, ਸੰਸਕਾਰਾਂ ਨਾਲ ਜੋੜਨਾ? ਕੀ ਇੱਕ 35 ਮਿੰਟ ਦਾ ਲੈਕਚਰ ਬਹੁਤ ਹੈ ਪੰਜਾਬੀ ਦਾ ਕਿ ਉਹ ਮੁਸਲਮਾਨਾਂ ਦੀ ਹਿਸਟਰੀ ਪੜ੍ਹਾ ਦਿਓ ਜੇ ਔਰੰਗਜ਼ੇਬ ਕੌਣ ਹੁੰਦਾ ਸੀ, ਅਤੇ ਉਹਦੇ ਨਾਲ ਨਾਲ ਜੇ 10 ਮਿੰਟ ਵਿਰਸੇ ਦਾ ਲੈਸਨ ਪੜ੍ਹਾ ਦੇਣ, ਦੱਸਣ ਵੀ ਪੰਜਾਬ ਇੰਨਾ ਚੰਗਾ ਹੈ, ਤਾਂ ਮੇਰਾ ਖਿਆਲ ਬੱਚਿਆਂ ਦਾ ਰੁਝਾਨ ਥੋੜ੍ਹਾ ਬਹੁਤਾ ਘੱਟ ਸਕਦਾ ਬਾਹਰ ਜਾਣ ਤੋਂ। ਸੈਲਫ ਡਿਪੈਂਡੈਂਟ ਹੋ ਜਾਣ, ਸੈਲਫ ਇੰਪਲਾਈਮੈਂਟ ਹੋ ਜਾਏ, ਇੱਥੇ ਕਿੰਨੇ ਬੱਚੇ ਰੇਹੜੀਆਂ ਲਈ ਬੈਠੇ ਇੰਨਾ ਕੁਛ ਕਰਕੇ, ਬਟ ਫਿਰ ਵੀ ਪੰਜਾਬ ਦਾ ਦਿਖਾਉਣ ਤਾਂ ਹੈਗਾ ਹੀ ਹੈ ਜੀ, ਇੱਥੇ ਜਿੰਨੀਆਂ ਮਰਜ਼ੀ ਹੁਣ ਭਗਵੰਤ ਮਾਨ 'ਤੇ ਤਾਂ ਆਸਾਂ ਹੈਗੀਆਂ, ਇਸ ਲਈ ਸਰਕਾਰਾਂ 'ਚ ਮੈਂ ਵੀ ਤਾਂ ਵਿਚ ਰਹੀ ਹਾਂ, ਮੈਂ ਵੀ ਤਾਂ ਬੱਚੇ ਬਾਹਰ ਹੀ ਭੇਜੇ ਫਿਰ, ਕਿਉਂਕਿ ਇੱਥੇ MBA ਕਰਕੇ ਪੜ੍ਹ ਲਿਖ ਕੇ ਵੀ ਕੋਈ ਸਕੋਪ ਹੈ ਨਹੀਂ ਜੀ, ਅਤੇ ਬੱਚੇ ਕਰਨ ਤਾਂ ਕੀ ਕਰਨ? ਉੱਥੇ 4-5 ਸਾਲ ਵਿਚਾਰੇ ਧੱਕੇ ਧੁੱਕੇ ਕਹਿ ਸਕਦੇ ਆ, ਖਾ ਕੇ ਕੁਛ ਰੋਜ਼ੀ ਰੋਟੀ ਜੋਗੇ ਹੋ ਤਾਂ ਜਾਂਦੇ ਨੇ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਦੂਜੀ ਗੱਲ, ਸਿਸਟਮ ਵਧੀਆ, ਕੋਈ ਉੱਥੇ ਝੂਠ ਨਹੀਂ ਬੋਲਦਾ, ਕੋਈ ਲੈਣਾ 'ਚ ਨਹੀਂ ਲੱਗਦਾ। ਅੱਜ ਹੀ ਮੈਂ ਕਿਸੇ ਮੰਤਰੀ ਨੂੰ ਮਿਲਣ ਗਈ ਸੀ, 9 ਵਜੇ ਦਾ ਟਾਈਮ ਦਿੱਤਾ, ਮੈਂ 11 ਵਜੇ ਆਈ ਹਾਂ, ਇੱਥੇ ਕੋਈ ਟਾਈਮ ਦੀ ਪੰਕਚੁਅਲਿਟੀ ਨਹੀਂ। ਉੱਥੇ ਬੱਚਾ ਡਿਸਿਪਲਿਨ ਤਾਂ ਸਿੱਖਦਾ ਨਾ ਇੱਕ ਜਾ ਕੇ, ਫਾਇਦਾ ਵੀ ਹੈਗਾ, ਫਾਇਦਾ ਹੈਗਾ। ਤੁਸੀਂ ਜਿਹੜੇ ਪੰਜਾਬ ਦੇ ਨਵੇਂ ਗਾਇਕ ਨੇ, ਤੁਹਾਡੇ ਬਿਲਕੁਲ ਠੀਕ ਹੈ, ਹਰੇਕ ਥਾਂ ਚੰਗਾ ਵੀ ਹੁੰਦਾ ਮਾੜਾ ਵੀ ਹੁੰਦਾ, ਉਹਨਾਂ ਗਾਇਕਾਂ ਨੂੰ ਕੀ ਤੁਸੀਂ ਗੁੜਤੀ ਕੀ ਦੇਣਾ ਚਾਹੁੰਦੇ ਜਾਂ ਕੀ ਸੰਦੇਸ਼ ਦੇਣਾ ਚਾਹੁੰਦੇ? ਮੈਂ ਤਾਂ ਹਮੇਸ਼ਾ ਹੀ ਜਿਹੜੇ ਨਵੇਂ ਗਾਇਕ ਨੇ ਮੇਰੇ ਬੱਚਿਆਂ ਵਰਗੇ ਨੇ, ਮੈਂ ਉਹਨਾਂ ਨੂੰ ਗੁੜਤੀ ਤਾਂ ਕੀ ਦੇਣੀ ਹੈ, ਮੈਂ ਇਹੀ ਹੱਥ ਜੋੜ ਕੇ ਬੇਨਤੀਆਂ ਹੀ ਕਰਦੀ ਹਾਂ ਅਤੇ ਉਹਨਾਂ ਲਈ ਦੁਆਵਾਂ ਵੀ ਕਰਦੀ ਹਾਂ ਵੀ ਭਾਈ ਤੁਸੀਂ ਗਾਓ, ਪੈਸਾ ਵੀ ਕਮਾਓ, ਖੁਸ਼ੀ ਹੁੰਦੀ ਹੈ ਸਾਡੇ ਬੱਚੇ ਜਦੋਂ ਪੈਸਾ ਕਮਾਉਂਦੇ ਨੇ, ਬਟ ਤੁਸੀਂ ਥੋੜ੍ਹਾ ਬਹੁਤਾ ਤਾਂ ਜਿਹੜੀ ਮਾਂ ਨੇ ਆਪਣੀ ਜੰਮਣ ਵਾਲੀ ਮਾਂ ਤੋਂ ਬਾਅਦ ਜਦੋਂ ਆਪਾਂ ਲੋਰੀ ਲੈਂਦੇ ਹਾਂ ਤਾਂ ਉਹ ਪਹਿਲੀ ਲੋਰੀ ਪੰਜਾਬੀ 'ਚ ਲੈਂਦੇ ਹਾਂ, ਸੋ ਉਹ ਪੰਜਾਬੀ ਮਾਂ ਬੋਲੀ ਵੀ ਆਪਣੀ ਮਾਂ ਹੈ, ਤੁਸੀਂ ਥੋੜ੍ਹੀ ਬਹੁਤੀ ਤਾਂ ਕਦਰ ਕਰੋ। ਤੁਸੀਂ ਕਿਉਂ ਉਹਦਾ ਉਹਨੂੰ ਤੁਸੀਂ ਇੰਨਾ ਜਲੀਲ ਕਰ ਛੱਡਿਆ ਪੰਜਾਬੀ ਬੋਲੀ ਨੂੰ? 35 ਸ਼ਬਦਾਂ ਦੀ ਵਰਤੋਂ ਤੁਸੀਂ ਨੈੱਟ ਕੱਢ ਲਓ, ਇੰਨੇ ਗੰਦੇ ਗੀਤ ਲਿਖੇ ਹੁੰਦੇ, ਮੈਂ ਹੈਰਾਨ ਹੀ ਹਾਂ ਵੀ ਇਹਨਾਂ ਨੂੰ ਮਾੜਾ ਮੋਟਾ ਵੀ ਰੱਬ ਦਾ ਭੈ ਨਹੀਂ ਹੈਗਾ, ਡਰ ਨਹੀਂ ਹੈਗਾ। ਸੋ ਗਾਓ, ਵਧੀਆ ਗਾਓ, ਸੋਹਣੇ ਗੀਤ ਗਾਓ, ਸੋਹਣੇ ਗੀਤਕਾਰਾਂ ਨੂੰ ਵੀ ਬੇਨਤੀ ਹੈ ਨਾਲ ਜਿਹੜੇ ਲਿਖਣ ਵਾਲੇ ਆ ਵੀ ਤੁਸੀਂ ਵੀ ਥੋੜ੍ਹਾ ਜਿਹਾ ਕਲਮਾਂ ਨੂੰ ਸਹੀ ਪਾਸੇ ਚਲਾਓ, ਅਤੇ ਗਾਉਣ ਵਾਲੇ ਆ ਜਿਹੜੇ ਆਪੇ ਬੰਦ ਹੋ ਜਾਣਗੇ, ਪਰ ਅਫਸੋਸ ਕਿ ਅੱਜ ਕੱਲ੍ਹ ਆਪ ਹੀ ਲਿਖੀ ਜਾਂਦੇ, ਆਪ ਹੀ ਗਾਈ ਜਾਂਦੇ, ਗੀਤਕਾਰ ਵੀ ਸਿੰਗਰ ਬਣਗੇ ਸਾਰੇ, ਜਾਣੀ ਪੰਜਾਬ ਦਾ ਮੈਂ ਜਿਵੇਂ ਕਹਾਂ ਵੀ ਆਵਾ ਹੀ ਉਤ ਗਿਆ ਤਾਂ ਕਰੂੰਗੇ ਕੀ, ਬਟ ਜਿਹੜੇ ਹੁਣ ਵਾਲੇ ਬੱਚੇ ਆ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਥੋੜ੍ਹੀ ਬਹੁਤੀ ਆਪਣੀ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਹਦਾ ਥੋੜ੍ਹਾ ਬਹੁਤਾ ਸਤਿਕਾਰ ਕਰੋ, ਵਿਰਸਾ ਆਪਣਾ ਬਾਪ ਹੈ ਉਹਦੀ ਵੀ ਇੱਜ਼ਤ ਰੱਖੋ, ਮਾਂ ਬੋਲੀ ਦੇ 35 ਅੱਖਰ ਹੈ ਨਾ, ਉਹਦੀ ਵਰਤੋਂ ਤਾਂ ਕਰੋ ਪਰ ਥੋੜ੍ਹਾ ਜਿਹਾ ਸੋਹਣੇ ਤਰੀਕੇ ਨਾਲ ਕਰੋ, ਵਧੀਆ ਤਰੀਕੇ ਨਾਲ ਕਰੋ ਵੀ ਮਾਂ ਬੋਲੀ ਨੂੰ ਮਾੜੀ ਜਿਹੀ ਵੀ ਖਰੋਚ ਨਾ ਆਵੇ। ਤੁਸੀਂ ਇਹ ਸੋਚੋ ਵੀ ਤੁਸੀਂ ਆਪਣੀ ਮਾਂ ਦੇ ਨਾ ਇੱਦਾਂ ਤੀਰ ਮਾਰ ਰਹੇ ਹੋ ਹੌਲੀ ਹੌਲੀ, ਉਹ ਤੀਰ ਨਾ ਮਾਰੋ ਪਲੀਜ਼, ਉਹਨੂੰ ਪਿਆਰ ਨਾਲ ਉਹਦੇ ਗੀਤ ਗਾਓ। ਜਿਹੜੇ ਅਜੋਕੇ ਗਾਇਕ ਹੈ ਗਲੈਮਰ ਦੀ ਦੁਨੀਆ 'ਚ ਚੱਲ ਗਏ ਨੇ, ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਸੁਣਿਆ ਜਾਂਦਾ ਵੀ ਜਿਹੜੇ ਗੈਂਗਸਟਰ ਨੇ ਕਿਤੇ ਨਾ ਕਿਤੇ ਗੈਂਗਸਟਰ ਦੇ ਨਾਲ ਜੁੜ ਕੇ ਗੁੱਟ ਵੀ ਬਣ ਗਏ ਨੇ, ਇਹ ਜਿਹੜੀਆਂ ਮਾੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਇਹਦੇ ਨਾਲ ਵੀ ਨੁਕਸਾਨ ਹੋਇਆ ਗਾਇਕੀ ਦਾ? ਮੈਂ ਵੀ ਇਹੀ ਸੁਣਿਆ ਕਿਉਂਕਿ ਮੈਂ ਬਾਹਲਾ ਗਾਇਕਾਂ 'ਚ ਵਿਚਰਦੀ ਨਹੀਂ ਜ਼ਿਆਦਾ, ਕਿਉਂਕਿ ਮੇਰੇ ਜਿੱਦਾਂ ਆਪਾਂ ਫੈਮਿਲੀ ਰਿਲੇਸ਼ਨ ਕਿਸੇ ਗਾਇਕਾਂ ਨਾਲ ਬਹੁਤਿਆਂ ਨਾਲ ਨਹੀਂ ਹੈਗੇ, ਥੋੜ੍ਹਿਆਂ ਨਾਲ ਹੈ, ਬਟ ਜਿਵੇਂ ਤੁਸੀਂ ਸੁਣਿਆ ਉਦੋਂ ਮੈਂ ਵੀ ਸੁਣਦੀ ਹਾਂ ਵੀ ਇਹ ਜਿਹੜਾ ਸਾਡੇ ਵੇਲੇ ਤਾਂ ਹੈ ਨਹੀਂ ਸੀ ਗੈਂਗਸਟਰਵਾਦ, ਅਤੇ ਸਾਨੂੰ ਤਾਂ ਕਦੇ ਕਿਸੇ ਨੇ ਫੋਨ ਨਹੀਂ ਕੀਤਾ ਵੀ ਪੈਸੇ ਦੇ ਜਾਓ ਜਾਂ ਲੈ ਜਾਓ,
करोड़ों अरबों रुपये कमाई जाते हैं, सीधे ही मांगते हैं जी 25 लाख जी 30 लाख। वैसे ये भी कही जाते हैं असं माँ बोली की सेवा करते हैं, वड्डे वड्डे मैं नाँ नहीं लैना चाहती जिन्होंने बहुत वड्डे थम कहने तुसीं पंजाबी गायकी दे, वह भी पैसे लए बिना जेब च लए बिना स्टेज पर नहीं चढ़ते, एडवांस लेंदे ने। हाँ, वड्डे वड्डे कलाकार ने। तो यह है जो गैंगस्टर वाला, मैं भी सुने भी वह जो गैंगस्टर ने भी बिच सारा रलमा मिलमा इन्हों का महीना महूना देंगे ने कोई लाइक दैट। बाहर भी सुने मैं कनेडा भी गई है ना, उत्थे भी लिंक है क्योंकि इन्हों प्रोग्राम दबाने च सारा कुछ कर सारा ये मिलिया जुला मिली जुली जी भुगत है। जदों शुभदीप सिंह सिद्धू मूसेवाले का कतल होया, मैं याद है मैं उदों कनेडा गया सी 29 मई में, जो मैं लैंड किया तो बेटे ने दसिया पापा सिद्धू मूसेवाले का मर्डर हो गया, तो एकदम अंदरों होर ही तरह की आवाज़ निकली। जदों तुसीं वो खबर सुनी तो फिर सुखी ने की महसूस किया? मैनू भी एकदम तो बहुत शौक लगा मैनू, क्योंकि उन्होंने पिंड मेरे माँ के नानके है। अच्छा जी। तो इन्ना लग्या वेखो, दुख तो यह लग्या भी किसी माँ बाप का अकलौते ही बेटे का इस उम्र से जाना बहुत दुख भरी घटना से। मैं जाके भी आई हाँ, सिद्धू मूसेवाले के पिंड भी गई हाँ, पर एट द सेम टाइम मैं ये भी लग्या भी मूसेवाले के पेरेंट्स हुण तां थां थां ते लैक्चर देंदे ने कि उहनू इन्ना वधिया राइटर से, उहदे मैं गीत मरन तो बाद कई गीत उहने इन्ने सोहणे लिखे ने ना, सच लिखे मतलब दिलों। पर जे वह मुंडा बेचारा मेरे बच्चों वर्गा, जे कि मैं मिल जाती ना उन्होंने मैं मिलना से, मैंने मेरी गल हुई से अफसाना के विह से। अच्छा जी। हाँ, मैं कहता भूआ जी मैं अफसाना भूआ कहते तुम मेरे विह से घोड़ियाँ गाऊंगे, मैं क्या पुत्र ठीक है तुम यही कही? हाँ, मैं यह गल फोन से मैं क्या मैं गाऊंगी, पर बेचारा जो तो इन्ना सोहना कदम मैं सूरज वांगू तपदा माँ का लगता मैं तेरे वर्गा, मैं तो कमाल हो गई वो मतलब शब्दावली तो। उन्होंने किसी ने सही गाइड नहीं किया बेचारे, वो मौत है जी बेचारी सही गाइडेंस करके पता नहीं की होया की नहीं, पर दुख बहुत लगे हुण तक भी दुख है, बहुत ज़्यादा दुख है। लगता नहीं भी सिद्धू मूसेवाले के कतल तो बाद इतों के मापे जड़े ने पंजाबी मापे होर डर गए ने? पहलों तो यह भी कितने कोशिश करते भी बच्चों इतने नौकरी मिल जाए, हूँ तो एक खौफ जहा पैदा हो गया भी हूँ तो न्याणे जोड़े इतने सिक्योर ही नहीं गए, जो कहता भी इनू कनेडा भेज दो आस्ट्रेलिया भेज दो। नहीं, मूसेवाले की डैथ तो बाद जी इंडस्ट्री है ना संगीत की, वह बहुत असर पे, प्रोग्राम होनों हट गए, इनसिक्योर जे कलाकार वो भी पता नहीं भी किड़े वेले किड़ा किनू मार जूगा आके, कलाकार भी डरे हुए ने इस वे क्योंकि कलाकारां दी भी सिक्योरिटी का मसला है। तो दूजी गल जे पेरेंट्स अगला कहता भी सिद्धू मूसेवाला तो सिक्योरिटी मिली हुई सी फिर नहीं छड्डिया किसी ने, तो बच्चे तो डरे ही आपे सिंगर बनाउण तो पेरेंट्स डरदे भी की लैणा, मरना तो बन जाओ सिंगर, फिर डर तो हैगा ही है जी, सारे भय तो हैगा, डर हैगा बिल्कुल। कोई सुर सुना सकदे? गीत सुनावां कोई? मैं उही पंजाब दी मिट्टी दे गीत सुनाऊंगी। ओए दा रंग संदूरी है ए गोरी ही चिट्टी है, ओए दा रंग संदूरी है ए गोरी ही चिट्टी है, इनू मैली ना करना हो मेरे पंजाब दी मिट्टी है, मेरे पंजाब दी मिट्टी है। दो लाइना पंजाबी माँ बोली गीत चार नू रिलीज़ होना वो दिया, तुहानू मैं अज शेयर कर दी हां। चार नू रिलीज़ होना? हाँ जी, चार नू जिहड़ा गीत रिलीज़ होना। नी पंजाब दीए बोलीए पंजाबीए, मैं मेडियां सजावां तेरियां, मैं मेडियां सजावां तेरियां, नी मैं तोड़ के अंबर तो तारे, नी मैं तोड़ के नी मैं तोड़ के अंबर तो तारे, नी झांजरां कढ़ावां तेरियां, नी झांजरां कढ़ावां तेरियां, मिठे मिठे बोल तेरे गल्लां ने प्यारियां, पंजा दरियावां विच लाउणीए तू तारियां, नी तेरे बोल ने मनुखता दी लोरी, तेरे बोल ने मनुखता दी लोरी, नी लोरियां मैं गावां तेरियां, नी लोरियां मैं गावां तेरियां, नी पंजाब दीए बोलीए पंजाबीए, मैं मेडियां सजावां तेरियां, मैं मेडियां सजावां तेरियां, मैं झांजरां कढ़ावां तेरियां। कमाल है जी। सो गल तोड़न नूं जी नहीं करदा, पर मैडम सुखी बराड़ ने बहुत वड्डी गल कही है भी जे माँ बोली भगवंत सिंह मान नूं मुख्यमंत्री बना सकती है, तो जे सारे गायक संजीदगी नाल गाउण
ते ओ कित्थे पहुंचणगे ये अपने आप ही हिसाब किताब ला सकते हैं।